Chapter 2, The Portrait of a Lady. This chapter is written by Khushwant Singh. My grandmother, like everybody's grandmother, was an old woman. मेरी दादी जी जिवें कि दूसरियां दियां दादियां हुंदियां ने ओ भी ओवें दी ही एक ओल्ड वूमेन सीगी बुढ़ी औरत सी. She had been old and wrinkled for the 20 years that I had known her. पिछले 20 सालों तो वो ऐदा ही सी ओल्ड अते रिंकल्ड बुढ़ी अते चुरिया नाल भरी हुई पिछले 20 सालों तो जद तो मैं उन्हूं जानदा सी उदों तो ही. पीपल सैड लोकी कहिंदे ने दैट शी हैड वंस बीन यंग एंड प्रैटी कि किसे टाइम वह जवान अते सोहनी भी हुंदी सी. इवन हैड अ हसबैंड ते इत्थों तक कि उहदा एक हसबैंड भी हुंदा सी. बट दैट वॉज़ हार्ड टू बिलीव लेकिन इस गल ते बिलीव करना बहुत औखा सी. My grandfather's ए बिलीव करना लेखक लिए औखा सी. My grandfather's portrait hung above the mantelpiece in the drawing room. ड्राइंग रूम दे विच जिहड़ी अग जलाउण वाली जगह हुंदी है उस जगह दे उपर एक पोर्ट्रेट हुंदा सीगा हंग कीता मतलब लटकिया होया सीगा फोटो लटकदी हुंदी सीगी ग्रैंडफादर दी. ही वोर अ बिग टर्बन एंड लूज फिटिंग क्लोथ्स ओह बड़ी वड्डी सारी पगड़ी पाते होंगे सी अते ढिले जे क्लोथ्स पाते होंगे सीगे. हिज लोंग वाइट बीयर्ड कवर्ड द बेस्ट पार्ट ऑफ हिज चेस्ट उन्हां दी छाती का काफ़ी हिस्सा उन्हां दी लंबी चिट्टी दाढ़ी नाल कवर होया हुंदा सी. एंड ही लुक्ड एटलीस्ट 100 ईयर्स ओल्ड वो घट्टो घट 100 साल जिन्ने बुढ़े लगते सीगे. ते ही डिड नॉट लुक द सॉर्ट ऑफ परसन ही डिड नॉट लुक वो नहीं दिखते सी द सॉर्ट ऑफ परसन एहो जिहे बंदे इस तरह के बंदे हू वुड हैव अ वाइफ और चिल्ड्रन जिदी की कोई वाइफ या चिल्ड्रन भी हुंदे होणगे. ही लुक्ड एज इफ वो इदां दे लगते सी जिमें कि ही कुड ओनली हैव लॉट्स एंड लॉट्स ऑफ ग्रैंड चिल्ड्रन जिमें कि उन्हां दे सिर्फ बहुत सारे ग्रैंड चिल्ड्रन ही सीगे. उन्हां दी कोई अपना बेटा नहीं सी अपनी वाइफ नहीं सीगी बस उन्हां दे पोते पोतियां ही सीगे इदां लगता सी देखण च. एज़ फॉर माई ग्रैंड मदर बींग यंग एंड प्रैटी द थॉट वॉज ऑलमोस्ट रिवोल्टिंग इदा ही मेरे ग्रैंड मदर के बारे जो दादी बारे मैं सोचदा सा कि वह एक टाइम तो यंग तो प्रैटी होंगी सी तो यह भी सोच जी मेरे दिमाग च आती सी तो मेरे लिए यह कबूल कर लायक नहीं सी. मैं इनू नहीं मन सकता सी कि वह किसी टाइम यंग तो प्रैटी होंगी सी. शी ऑफन टोल्ड अस ऑफ द गेम्स शी यूज़ टू प्ले एज अ चाइल्ड वो अक्सर सानू दसदी हुंदी सीगी कि छोटे हुंदे वो किहड़ियां किहड़ियां गेम्स खेडदी हुंदी सीगी. दैर सीम्ड क्वाइट अबजर्वड ये सुन के बड़ा फुलिश जिहा लगदा सीगा भी किहो जिहे फुलिश जिहियां गेमां खेडदे सीगे. एंड अनडिग्निफाइड ते बड़ियां शोभा ना देण वालियां गेम्स ऑन हर पार्ट एंड वी ट्रीटड इट ते असीं एक उन्हां दियां गल्लां सुन के किवें ट्रीट करदे सी लाइक द फेबल्स ऑफ द प्रोफेट्स शी यूज़ टू टैल अस असी उदा ही सुनते सी जिमें सानू किसी गुरुआं महात्मावां दियां कहानियां सुनाया करते सी उवें ही असी इन्हां गल्लां नूं भी सुन लैंदे सी. शी हैड ऑलवेज बीन शॉर्ट एंड फैर एंड स्लाइटली बेंट हुण देखण जो किवें दी लगदी सीगी हमेशा छोटी कद दी मोटी अते स्लाइटली बेंट बेंट हुंदा अगे नूं झुकना ते स्लाइटली हल्की जी हल्का जिहा अगे नूं झुकी हुई. हर फेस वॉज अ क्रिस क्रॉस ऑफ रिंकल्स रिंकल्स दी क्रिस क्रॉस बनी हुई सी फेस दे उत्ते रनिंग फ्रॉम एवरीवेयर टू एवरीवेयर हरेक कितों लैके हरेक कितें तक मतलब सारे पासे पूरा क्रिस क्रॉस नाल भरिया सी उहदा मूँह. नो वी वर सर्टेन शी हैड ऑलवेज बीन एज वी हैड नॉन हर वो कहिंदा लिखे कहिंदा नहीं मैनू पूरा विश्वास है जदों तो जम्मी वो इहो जिही ही है जदों तो मैं उहनू जानदा जिवें दी वो दिख रही है वो शुरू तो एवें दी ही है वो कदी यंग नहीं हुंदी सी. ओल्ड सो टेरिबली ओल्ड बुढ़ी इन्नी बुरी तरह बुढ़ी हुई हुई सी वो दैट शी कुड नॉट हैव ग्रोन ओल्डर कि उस तो ज़्यादा बुढ़ी वो हो ही नहीं सकती सी. एंड हैड स्टेड एट द सेम एज फॉर 20 ईयर्स ते पूरे 20 सालां लई ओहो उसे ही एज ते टिकी रही जिवें दी ओह 20 साल पहलां लगदी सी उवें दी ही 20 साल बाद हुण दिखदी आ. शी कुड नैवर हैव बीन प्रैटी वो कदी सोहनी नहीं हो सकती सी बट शी वॉज़ ऑलवेज़ ब्यूटीफुल पर फिर भी वो बहुत सोहनी सी. उन्हें पहला भी कहा सी लेखक ने कि मैनू वो ब्यूटीफुल लगती है मतलब वो दिल च अपनी दादी लिए रिस्पैक्ट ते प्यार बहुत सी इसलिए वो कहिंदा कि वो ब्यूटीफुल है लेकिन वो दिखन च जवान ते सोहनी नहीं हो सकती
ਇਹ ਉਹ ਮੰਨਦਾ ਹੈ ਕਿਉਂਕਿ ਉਹਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਮੇਰੀ ਦਾਦੀ ਕਦੀ ਜੰਗ ਸੀਗੀ ਅਤੇ ਸ਼ੀ ਹੋਬਲਡ ਅਬਾਊਟ ਦਾ ਹਾਊਸ ਇਨ ਸਪੋਟਲੈਸ ਵਾਈਟ ਵਿਦ ਵਨ ਹੈਂਡ ਰੈਸਟਿੰਗ ਔਨ ਹਰ ਵੇਸਟ ਟੂ ਬੈਲੈਂਸ ਹਰ ਸਟੂਪ ਹੋਬਲਡ ਅਬਾਊਟ ਹੁੰਦਾ ਹੈ ਲੰਗੜਾ ਲੰਗੜਾ ਕੇ ਇੱਧਰ ਉੱਧਰ ਚੱਲਣਾ ਘਰ ਦੇ ਵਿੱਚ ਇਨ ਸਪੋਟਲੈਸ ਵਾਈਟ ਤੋਂ ਮਤਲਬ ਹੈ ਕਿ ਉਹਦੀ ਜਿਹੜੀ ਡਰੈੱਸ ਸੀਗੀ ਬਿਲਕੁਲ ਚਿੱਟੇ ਕੱਪੜੇ ਪਾਉਂਦੀ ਸੀਗੀ ਸਪੋਟਲੈਸ ਯਾਨੀ ਬਿਨਾਂ ਕਿਸੇ ਦਾਗ ਧੱਬੇ ਵਾਲੇ ਵਿਦ ਵਨ ਹੈਂਡ ਰੈਸਟਿੰਗ ਜਦੋਂ ਚੱਲਦੀ ਸੀ ਤਾਂ ਉਹਦੀ ਪੋਸਚਰ ਕੀ ਹੁੰਦਾ ਸੀਗਾ ਇੱਕ ਉਹਦਾ ਹੱਥ ਉਹਦੀ ਵੇਸਟ ਦੇ ਉੱਤੇ ਰੈਸਟ ਕਰ ਰਿਹਾ ਹੁੰਦਾ ਸੀ ਮਤਲਬ ਉਹਨੇ ਵੇਸਟ ਦੇ ਉੱਤੇ ਹੱਥ ਰੱਖਿਆ ਹੁੰਦਾ ਸੀ ਕਿਉਂਕਿ ਉਹ ਕੁੱਬ ਸੀਗਾ ਉਹਦਾ ਟੂ ਬੈਲੈਂਸ ਹਰ ਸਟੂਪ ਸਟੂਪ ਹੁੰਦਾ ਕੁੱਬ ਨਿਕਲਿਆ ਹੋਇਆ ਸੀ ਅਤੇ ਉਹਨੂੰ ਬੈਲੈਂਸ ਕਰਨ ਲਈ ਉਹ ਲੰਗੜਾਉਂਦੀ ਜਿਹੀ ਹੋਈ ਹੋਬਲ ਕਰਕੇ ਚੱਲਦੀ ਸੀਗੀ ਅਤੇ ਇੱਕ ਹੱਥ ਕਮਰ 'ਤੇ ਰੱਖਿਆ ਹੁੰਦਾ ਸੀ ਐਂਡ ਦਾ ਅਦਰ ਟੈਲਿੰਗ ਦਾ ਬੀਡਸ ਔਫ ਹਰ ਰੋਜ਼ਰੀ ਰੋਜ਼ਰੀ ਹੁੰਦੀ ਹੈ ਮਾਲਾ ਜਿਹਦੇ ਨਾਲ ਆਪਾਂ ਨਾਮ ਜਪਦੇ ਹਾਂ ਅਤੇ ਟੈਲਿੰਗ ਦਾ ਬੀਡਸ ਮਤਲਬ ਜਿਹੜੇ ਮਣਕੇ ਹੁੰਦੇ ਮਾਲਾ ਦੇ ਵਿੱਚ ਉਹਨਾਂ ਨੂੰ ਫੇਰਨਾ ਇੱਕ ਹੱਥ ਉਹਨੇ ਵੇਸਟ 'ਤੇ ਰੱਖਿਆ ਹੁੰਦਾ ਸੀ ਤੁਰਦੀ ਸੀ ਅਤੇ ਦੂਸਰੇ ਹੱਥ ਦੇ ਵਿੱਚ ਉਹਦੇ ਰੋਜ਼ਰੀ ਫੜੀ ਹੁੰਦੀ ਸੀ ਅਤੇ ਉਹ ਉਹਦੇ ਮਣਕੇ ਉਹ ਫੇਰਦੀ ਹੁੰਦੀ ਸੀ ਹਰ ਸਿਲਵਰ ਲੋਕਸ ਹੁਣ ਲੋਕਸ ਕੀ ਨੇ ਇਹਦੇ ਵਿੱਚ ਲੋਕਸ ਹੈਗੇ ਨੇ ਜਿਵੇਂ ਆਪਾਂ ਵਾਲਾਂ ਨੂੰ ਕਰਲ ਕਰਦੇ ਹਾਂ ਉਹਦੇ ਆਟੋਮੈਟਿਕ ਕਰਲ ਸੀਗੇ ਅਤੇ ਉਹਦੇ ਜਿਹੜੇ ਸਿਲਵਰ ਤਾਂ ਕਿਹਾ ਗਿਆ ਕਿਉਂਕਿ ਉਹਦੇ ਵਾਲ ਇਕਦਮ ਚਿੱਟੇ ਸੀਗੇ ਸਿਲਵਰ ਲੋਕਸ ਵਰ ਸਕੈਟਰਡ ਅਨਟਾਈਡਲੀ ਬਿਖਰੇ ਹੋਏ ਸੀਗੇ ਉਹਦੇ ਵਾਲ ਓਵਰ ਹਰ ਪੇਲ ਕਿਹਦੇ ਉੱਤੇ ਬਿਖਰੇ ਸੀ ਉਹਦੇ ਪੀਲੇ ਪੱਕੜ ਯਾਨੀ ਰਿੰਕਲਡ ਫੇਸ ਦੇ ਉੱਤੇ ਐਂਡ ਹਰ ਲਿਪਸ ਕੋਂਸਟੈਂਟਲੀ ਮੂਵਡ ਇਨ ਇਨਆਡੀਬਲ ਪ੍ਰੇਅਰ ਅਤੇ ਉਹਦੇ ਲਿਪਸ ਕੋਂਸਟੈਂਟਲੀ ਹੁੰਦਾ ਲਗਾਤਾਰ ਅਤੇ ਮੂਵਡ ਹੁੰਦਾ ਹਿਲਦੇ ਹੁੰਦੇ ਸੀਗੇ ਅਤੇ ਇਨਆਡੀਬਲ ਦਾ ਮਤਲਬ ਕਿ ਜਿਹੜੀ ਆਵਾਜ਼ ਨੂੰ ਸੁਣਿਆ ਨਾ ਜਾ ਸਕੇ ਆਡੀਬਲ ਨਾ ਹੋਵੇ ਐਸੀ ਪ੍ਰੇਅਰ ਕਰ ਰਹੀ ਹੁੰਦੀ ਸੀ ਮਤਲਬ ਆਪਣੇ ਮੂੰਹ ਦੇ ਵਿੱਚ ਪਾਠ ਜਪ ਰਹੀ ਹੁੰਦੀ ਸੀਗੀ ਲੇਕਿਨ ਉਹਦੇ ਲਿਪਸ ਹਿਲ ਰਹੇ ਹੁੰਦੇ ਸੀ ਯੈਸ ਸ਼ੀ ਵਾਜ਼ ਬਿਊਟੀਫੁੱਲ ਹੁਣ ਦੁਬਾਰਾ ਤੋਂ ਲੇਖਕ ਬੋਲ ਰਿਹਾ ਕਿ ਹਾਂ ਉਹ ਸੋਹਣੀ ਸੀਗੀ ਮਤਲਬ ਉਹਦਾ ਮਨ ਬੜਾ ਸੋਹਣਾ ਸੀਗਾ ਅਤੇ ਸ਼ੀ ਵਾਜ਼ ਲਾਈਕ ਦ ਵਿੰਟਰ ਲੈਂਡਸਕੇਪ ਇਨ ਦਾ ਮਾਊਂਟੇਨਸ ਉਹਨੂੰ ਦੇਖ ਕੇ ਐਵੇਂ ਲੱਗਦਾ ਸੀ ਜਿਵੇਂ ਮਾਊਂਟੇਨ ਦੇ ਵਿੱਚ ਬੜਾ ਸੋਹਣਾ ਜਿਹਾ ਵਿੰਟਰ ਸਨੋਅ ਦਾ ਭਰਿਆ ਹੋਇਆ ਲੈਂਡਸਕੇਪ ਦੇਖ ਰਹੇ ਹਾਂ ਐਨ ਐਕਸਪੈਂਸ ਆਫ ਪਿਓਰ ਵਾਈਟ ਸਰੈਨਿਟੀ ਬਰੀਦਿੰਗ ਪੀਸ ਐਂਡ ਕੰਟੈਂਟਮੈਂਟ ਇੱਕ ਐਸੀ ਵਿਆਖਿਆ ਜਿਵੇਂ ਕਿ ਐਵੇਂ ਦੀ ਫੀਲਿੰਗ ਹੁੰਦੀ ਸੀ ਪਿਓਰ ਵਾਈਟ ਸਰੈਨਿਟੀ ਹੁੰਦੀ ਹੈ ਪਵਿੱਤਰਤਾ ਕਿਸੇ ਪਵਿੱਤਰ ਚੀਜ਼ ਨੂੰ ਦੇਖ ਰਹੇ ਹਾਂ ਬਰੀਦਿੰਗ ਪੀਸ ਮਤਲਬ ਸਾਹ ਲੈਂਦੀ ਹੋਈ ਸ਼ਾਂਤੀ ਐਂਡ ਕੰਟੈਂਟਮੈਂਟ ਯਾਨੀ ਸੰਤੁਸ਼ਟੀ ਸੈਟਿਸਫੈਕਸ਼ਨ ਉਹਨੂੰ ਦੇਖ ਕੇ ਇੰਨੀ ਸੋਹਣੀ ਫੀਲਿੰਗ ਆਉਂਦੀ ਸੀ ਦਾਦੀ ਨੂੰ ਦੇਖ ਕੇ ਲੇਖਕ ਆਪਣੀ ਦਾਦੀ ਨੂੰ ਬਹੁਤ ਪਿਆਰ ਕਰਦਾ ਸੀ ਮਾਈ ਗ੍ਰੈਂਡ ਮਦਰ ਐਂਡ ਆਈ ਵਰ ਗੁੱਡ ਫਰੈਂਡਸ ਮੇਰੀ ਦਾਦੀ ਅਤੇ ਮੈਂ ਬਹੁਤ ਚੰਗੇ ਦੋਸਤ ਸੀ ਮਾਈ ਪੇਰੈਂਟਸ ਲੈਫਟ ਮੀ ਵਿਦ ਹਰ ਮੇਰੇ ਪੇਰੈਂਟਸ ਮੈਨੂੰ ਉਹਨਾਂ ਦੇ ਨਾਲ ਛੱਡ ਗਏ ਵੈਨ ਦੇ ਵੈਨ ਟੂ ਲਿਵ ਇਨ ਅ ਸਿਟੀ ਜਦੋਂ ਉਹ ਇੱਕ ਸਿਟੀ ਦੇ ਵਿੱਚ ਰਹਿਣ ਚਲੇ ਗਏ ਐਂਡ ਵੀ ਵਰ ਕੰਸਟੈਂਟਲੀ ਟੁਗੈਦਰ ਅਤੇ ਅਸੀਂ ਹਮੇਸ਼ਾ ਇਕੱਠੇ ਹੀ ਰਹਿੰਦੇ ਸੀਗੇ ਸ਼ੀ ਯੂਜ਼ ਟੂ ਵੇਕ ਮੀ ਅਪ ਇਨ ਦਾ ਮੋਰਨਿੰਗ ਐਂਡ ਗੈਟ ਮੀ ਰੈਡੀ ਫੋਰ ਸਕੂਲ ਹੁਣ ਰੂਟੀਨ ਦੱਸ ਰਿਹਾ ਕਿ ਉਹ ਰੋਜ਼ ਕੀ ਕਰਦੀ ਸੀ ਰੋਜ਼ ਸਵੇਰੇ ਮੈਨੂੰ ਉਠਾਉਂਦੀ ਸੀ ਅਤੇ ਮੈਨੂੰ ਸਕੂਲ ਜਾਣ ਲਈ ਤਿਆਰ ਕਰਦੇ ਸੀ ਸ਼ੀ ਸੈਡ ਹਰ ਮੋਰਨਿੰਗ ਪ੍ਰੇਅਰਸ ਇਨ ਅ ਮੋਨੋਟੋਨਸ ਸਿੰਗ ਸੌਂਗ ਮੋਰਨਿੰਗ ਪ੍ਰੇਅਰਸ ਉਹ ਰੋਜ਼ ਗਾਉਂਦੀ ਹੁੰਦੀ ਸੀਗੀ ਇੱਕ ਮੋਨੋਟੋਨਸ ਮਤਲਬ ਰੋਜ਼ ਇੱਕੋ ਤਰ੍ਹਾਂ ਦੀ ਹੀ ਸੰਗੀਤ ਦੇ ਵਿੱਚ ਜਿਵੇਂ ਕਿ ਪ੍ਰੇਅਰਸ ਆਮ ਤੌਰ 'ਤੇ ਹੁੰਦੀਆਂ ਨੇ ਇੱਕੋ ਤਰ੍ਹਾਂ ਦੀ ਹੁੰਦੀ ਹੈ ਉਹ ਰੋਜ਼ ਗਾਉਂਦੀ ਹੁੰਦੀ ਸੀ ਵਾਇਲ ਸ਼ੀ ਬੇਥਡ ਮੀ ਐਂਡ ਡਰੈਸਡ ਮੀ ਇਨ ਦਾ ਹੋਪ ਦੈਟ ਆਈ ਵੁੱਡ ਲਿਸਨ ਐਂਡ ਗੈਟ ਟੂ ਨੋ ਇਟ ਬਾਏ ਹਾਰਟ ਅਤੇ ਉਸ ਜਿਸ ਟਾਈਮ ਉਹ ਗਾ ਰਹੀ ਹੁੰਦੀ ਸੀ ਨਾਲ ਹੀ ਮੈਨੂੰ ਤਿਆਰ ਵੀ ਕਰ ਰਹੇ ਹੁੰਦੇ ਸੀਗੇ ਇਸ ਹੋਪ ਨਾਲ ਤਿਆਰ ਕਰਦੇ ਸੀ ਕਿ ਸ਼ਾਇਦ ਮੈਂ ਉਹਨਾਂ ਦੀ ਪ੍ਰੇਅਰ ਸੁਣਾਂਗਾ ਅਤੇ ਉਹਨੂੰ ਮੈਂ ਪੂਰੇ ਮਨ ਨਾਲ ਯਾਦ ਵੀ ਕਰ ਲਵਾਂਗਾ ਆਈ ਲਿਸਨਡ ਮੈਂ ਸੁਣਦਾ ਸੀ ਬਿਕੋਜ਼ ਆਈ ਲਵਡ ਹਰ ਵੋਇਸ ਕਿਉਂਕਿ ਮੈਨੂੰ ਉਹਨਾਂ ਦੀ ਵੋਇਸ ਉਹਨਾਂ ਦੀ ਆਵਾਜ਼ ਬਹੁਤ ਪਿਆਰੀ ਲੱਗਦੀ ਸੀ ਬਟ ਨੈਵਰ ਬੋਦਰ ਟੂ ਲਰਨ ਇਟ ਪਰ ਮੈਂ ਇਹ ਪਰਵਾਹ ਨਹੀਂ ਕੀਤੀ ਕਿ ਮੈਂ ਉਹਨਾਂ ਨੂੰ ਯਾਦ ਵੀ ਕਰ ਲਾਂ ਦੈਨ ਸ਼ੀ ਵੁੱਡ ਫੈਚ ਮਾਈ ਵੁਡਨ ਸਲੇਟ ਫਿਰ ਉਹ ਮੇਰੀ ਲੱਕੜ ਦੀ ਫੱਟੀ ਲੈ ਕੇ ਆਉਂਦੇ ਸੀ ਵਿਚ ਸ਼ੀ ਹੈਡ ਆਲਰੇਡੀ ਵਾਸ਼ਡ ਜਿਹਨੂੰ ਕਿ ਉਹਨਾਂ ਨੇ ਪਹਿਲਾਂ ਹੀ ਧੋ ਕੇ ਐਂਡ ਪਲਾਸਟਰਡ ਵਿਦ ਯੈਲੋ ਚੌਕ ਅਤੇ ਗਾਚੀ ਦੇ ਨਾਲ ਗਾਚੀ ਫੇਰ ਕੇ ਰੱਖੀ ਹੁੰਦੀ ਸੀਗੀ ਪਹਿਲਾਂ ਜ਼ਮਾਨੇ 'ਚ ਲੱਕੜ ਦੀਆਂ ਫੱਟੀਆਂ ਹੁੰਦੀਆਂ ਸੀਗੀਆਂ ਪਲੇਨ ਜੀ ਜਿਵੇਂ ਕਿ ਅੱਜ ਕੱਲ੍ਹ ਡਰਾਇੰਗ ਬੋਰਡ ਟਾਈਪ ਹੁੰਦੇ ਨੇ ਉਹ ਛੋਟੀ ਹੁੰਦੀ ਸੀ ਥੋੜ੍ਹੀ ਸਾਈਜ਼ ਦੀ ਅਤੇ ਉਹਦੇ ਉਹ ਇੱਕਦਮ ਪਲੇਨ ਹੁੰਦੀ ਸੀਗੀ ਅਤੇ ਗਾਚੀ ਹੁੰਦੀ ਸੀਗੀ ਇੱਕ ਮਿੱਟੀ ਦਾ ਵੱਡਾ ਜਿਹਾ ਟੋਟਾ ਹੁੰਦਾ ਸੀਗਾ ਜਿਹਨੂੰ ਕਿ ਲੱਕੜ ਦੀ ਫੱਟੀ ਨੂੰ ਗਿੱਲਾ ਕਰਕੇ ਉਹਦੇ ਉੱਤੇ ਉਹਨੂੰ ਗਾਚੀ ਨੂੰ ਫੇਰਿਆ ਜਾਂਦਾ ਸੀ ਅਤੇ ਫਿਰ ਉਹਦੇ ਉੱਤੇ ਇੱਕ ਵਾਈਟ ਯੈਲੋ ਹਲਕੀ ਜਿਹੀ ਯੈਲੋ ਕਲਰ ਦੀ ਲੇਅਰ ਚੜ੍ਹ ਜਾਂਦੀ ਸੀਗੀ ਉਹਨੂੰ ਸੁੱਕਣੇ ਪਾ ਦਿੱਤਾ ਜਾਂਦਾ ਸੀਗਾ ਫਿਰ ਫੱਟੀ ਨੂੰ ਅਤੇ ਬਹੁਤ ਸੋਹਣੀ ਇੱਕ ਲੇਅਰ ਚੜ੍ਹ ਜਾਂਦੀ ਸੀ ਲਾਈਟ ਯੈਲੋ ਕਲਰ ਦੀ ਫਿਰ ਉਹਦੇ ਉੱਤੇ ਆ ਟਾਈਨੀ ਅਰਦਨ ਇੰਕ ਪੋਟ ਐਂਡ ਆ ਰੀਡ ਪੈੱਨ ਇੱਕ ਰੀਡ ਪੈੱਨ ਯਾਨੀ ਇੱਕ ਪਲਾਂਟ ਤੋਂ
एक पतली जी बैंबू स्टिक वांगू हुंदा सी प्लांट तो एक तीला जिहा एक पेन बनाया जाता सीगा छोटी जी पतली जी बैंबू स्टिक का पेन किवें बनाया जाता सी डायगनली अगों की कट दिता जाता सी उहदी नोक बन जाती सी फिर उहनू अदन इंक पॉट मिट्टी का एक इंक पॉट हुंदा सी उहदे च डबो डबो के रीड पेन दे नाल लिखिया जाता सीगा उस फट्टी दे उत्ते टाई दैम ऑल इन द बंडल एंड हैंड इट टू मी वो सारा समान बन के मैनू फड़ा देंदे हुंदे सीगे बंडल विच बन के आफ्टर ब्रेकफास्ट ऑफ थिक स्टेल चपाती तो ब्रेकफास्ट करन तो बाद ब्रेकफास्ट की हुंदा सीगा मोटी जही बासी रोटी जिदे उत्ते हल्का जिहा बटर रख्या हुंदा सीगा मक्खन ते शूगर स्प्रैड ऑन इट वो खा के वी वेंट टू द स्कूल फिर असी दोवें कट्ठे स्कूल नू निकल जांदे सीगे शी कैरिड सैवरल स्टेल चपातीज ते वो अपने नाल किन्नियां सारियां स्टेल चपातीज सैवरल यानी बहुत सारियां स्टेल चपातीज बासी रोटियां लैके जांदी सी विद हर फॉर द विलेज डॉग्स किदे लई लैके जांदी सी पिंड दे कुत्तियां नू पाउण लई माय ग्रैंडमदर Always went to school with me. मेरी grandmother हमेशा मेरे नाल स्कूल जाते सी because the school was attached to the temple. क्योंकि स्कूल मंदिर दे नाल अटैच सीगा. The priest taught us the alphabets and the morning prayer. जिहड़े priest सीगे सानू जिहड़ा मंदिर दे पुजारी हुंदे आ सानू morning prayer सिखांदे सी ते alphabet सिखांदे सीगे. While the children sat in rows on either side of the veranda, जदों बरांडे विच आमने सामने लाइना च बच्चे बैठे सिंगिंग द अल्फाबैट और द प्रेयर इन अ कोरस कट्ठे मिलके कोरस दे विच अल्फाबैट ते प्रेयर नू गा रहे हुंदे सीगे माई ग्रैंड मदर सैट इन साइड रीडिंग द स्क्रिप्चर मेरी दादी मंदिर दे अंदर बैठ के धर्म ग्रंथ दे श्लोक पढ़ रही हुंदी सी वैन वी हैड बोथ फिनिश्ड जदों साडे दोनों का काम फिनिश हो जाता सीगा वी वुड वॉक बैक टूगैदर असी कट्ठे मिल के फिर घर नू वापस जाते सीगे दिस टाइम द विलेज डॉग्स वुड मीट अस एट द टैंपल डोर इस टाइम सानू फिर पिंड दे कुत्ते मिलदे हुंदे सीगे टैंपल दे दरवाजे दे कोल दे फॉलोड अस वो साडा पिछा करदे सीगे टू आर होम सानू मतलब असी घर तक जांदे सी ते घर तक साडे नाल जांदे सी की करदे होए ग्रावलिंग एंड फाइटिंग विद ईच अदर फॉर चपातीज दैट वी थ्रू टू दैम जिहड़ियां चपातीज उन्हां दे लई असी सुट्टदे सी उन्हां लई लड़दे अते गुर्रांदे होए एक दूसरे दे उत्ते वो साडे पिछे पिछे घर तक जांदे सीगे When my parents were comfortably settled in the city, जदों मेरे parents आराम नाल सैटल हो गए सही तरीके नाल सिटी दे विच सिटी च गए हुए सीगे ना तो उत्थे सैटल हो गए दे सेंट फॉर अस उन्होंने सेंट फॉर यानी कॉल्ड सानू बुला लिया दैट वॉज अ टर्निंग पॉइंट इन आवर फ्रेंडशिप साडी दोस्ती दे विच यह एक टर्निंग पॉइंट सीगा मतलब दोनों के रस्ते अलग अलग हो गए सी Although we shared the same room, city विच भावें असी एक ही रूम च रह रहे सी my grandmother no longer came to school with me. लेकिन मेरी grandmother मेरे नाल स्कूल नहीं आंदे सी हुण सिटी दे विच पिंड च तां रोज़ जांदे सी पर सिटी च नहीं I used to go to an English school क्योंकि मैं एक English school च जाना शुरू कर दिता सी in a motor bus दे विच There was no dogs in the street and she took to feeding sparrows. उत्थे गलियां च कोई कुत्ते नहीं सी ते उन्होंने स्पैरोज़ नू फीड करना शुरू कर दिता इन द कोर्टयार्ड ऑफ आवर सिटी हाउस साडे अपने सिटी दे विच जिहड़ा घर सीगा उहदे आंगन दे विच विहड़े दे विच ते एज ईयर्स रोल्ड बाय जिवें जिवें साल अगे लंघते गए वी सॉ लैस ऑफ ईच अदर असी एक दूसरे नू बहुत घट मिलना शुरू करता मतलब पहलां बहुत ज़्यादा नाल रहिंदे सीगे हर टाइम हुण मिलना घट हो गया For some time she continued to wake me up. थोड़ी देर तक तो उन्होंने मैं रोज़ सवेरे उठाना चालू रखा एंड गैट मी रेडी फॉर स्कूल तो मैंने स्कूल जाने तैयार करते When I came back she would ask me what the teacher had taught me. जो मैं घर वापस आता स्कूलों तो मेरे तो पूछते भी सी कि टीचर ने की सिखाया I would tell her English words and little things of Western science. मैं उन्होंने की दसदा सीगा कि केड़े इंग्लिश वर्ड सीखे ते कुछ वैस्टर्न साइंस दियाँ केड़ियाँ चीज़ां सीखियां वो दसदा सी एंड लर्निंग भी की लर्निंग की द लॉ ऑफ ग्रेविटी आर्किमिडीज प्रिंसिपल द वर्ल्ड बीइंग राउंड एटसेट्रा ये सारिया साइंस के बारे जिहड़ियां चीज़ां सी इन्हां बारे मैं दसदा सी दिस मेड हर अनहैप्पी इहदे नाल उह अनहैप्पी हो जांदे सी She could not help me with my lessons. Oh, mere lessons which meri help nahi kar sakde si. She did not believe in the things they taught at the English school. And
was distressed that there was no teaching about God and the scriptures. ਉਹਨਾਂ ਨੂੰ ਵਿਸ਼ਵਾਸ ਨਹੀਂ ਸੀ ਇੰਗਲਿਸ਼ ਮੀਡੀਅਮ ਸਕੂਲਾਂ ਵਿੱਚ ਪੜ੍ਹਾਈਆਂ ਜਾਣ ਵਾਲੀਆਂ ਚੀਜ਼ਾਂ ਦੇ ਉੱਤੇ ਅਤੇ ਉਹਨਾਂ ਨੂੰ ਇਹ ਦੇਖ ਕੇ ਵੀ ਬੜੀ ਡਿਸਟਰੈਸਡ ਹੋਏ ਉਹ ਟੈਨਸ਼ਨ 'ਚ ਆ ਗਏ ਕਿ ਕੋਈ ਟੀਚਿੰਗ ਨਹੀਂ ਹੋ ਰਹੀ ਗੋਡ ਬਾਰੇ ਅਤੇ ਗ੍ਰੰਥਾਂ ਦੇ ਬਾਰੇ ਵਨ ਡੇ ਆਈ ਅਨਾਊਂਸਡ ਇੱਕ ਦਿਨ ਮੈਂ ਕਿਹਾ ਉਹਨਾਂ ਨੂੰ ਅਨਾਊਂਸ ਕਰਤਾ ਦੈਟ ਵੀ ਵਰ ਬੀਂਗ ਗਿਵਨ ਮਿਊਜ਼ਿਕ ਲੈਸਨਸ ਕਿ ਸਾਨੂੰ ਹੁਣ ਮਿਊਜ਼ਿਕ ਲੈਸਨਸ ਵੀ ਕਰਾਏ ਜਾਣਗੇ ਸ਼ੀ ਵਾਜ਼ ਵੈਰੀ ਡਿਸਟਰਬਡ ਉਹ ਬਹੁਤ ਹੀ ਜ਼ਿਆਦਾ ਡਿਸਟਰਬ ਹੋ ਗਏ ਸੁਣ ਕੇ ਟੂ ਹਰ ਉਹਨਾਂ ਦੇ ਲਈ ਮਿਊਜ਼ਿਕ ਹੈਡ ਲਿਊਡ ਐਸੋਸੀਏਸ਼ਨਸ ਮਿਊਜ਼ਿਕ ਸਿੱਖਣਾ ਘਟੀਆ ਲੋਕਾਂ ਦਾ ਕੰਮ ਸੀ ਜਿਨ੍ਹਾਂ ਦੇ ਵਿਚਾਰ ਘਟੀਆ ਹੁੰਦੇ ਹਨ ਜਾਂ ਘਟੀਆ ਐਸੋਸੀਏਸ਼ਨਸ ਹੁੰਦੇ ਨੇ ਉਹਨਾਂ ਲਈ ਹੀ ਮਿਊਜ਼ਿਕ ਹੁੰਦਾ ਹੈ ਬਾਕੀਆਂ ਨੂੰ ਨਹੀਂ ਸਿੱਖਣਾ ਚਾਹੀਦਾ ਉਹ ਇਹ ਸੋਚਦੇ ਸੀ ਇਸ ਲਈ ਉਹ ਬਹੁਤ ਹੀ ਡਿਸਟਰਬ ਹੋ ਗਏ ਸੁਣ ਕੇ ਸੋ ਦਾਦੀ ਦੇ ਅਕੋਰਡਿੰਗ ਮਿਊਜ਼ਿਕ ਹੈਗਾ ਜਿਹੜਾ ਮਿਊਜ਼ਿਕ ਦਾ ਸੰਬੰਧ ਹੈ ਘਟੀਆ ਲੋਕਾਂ ਦੇ ਨਾਲ ਹੁੰਦਾ ਇਟ ਵਾਜ਼ ਦਾ ਮੋਨੋਪੋਲੀ ਆਫ ਹਾਰਲਟਸ ਐਂਡ ਬੈਗਰਸ ਮੋਨੋਪੋਲੀ ਹੁੰਦਾ ਇਕੱਲਾ ਏਕਾਧਿਕਾਰ ਬਸ ਇਕੱਲਾ ਹਾਰਲਟਸ ਅਤੇ ਬੈਗਰ ਦਾ ਹੀ ਹੱਕ ਸੀਗਾ ਜਾਂ ਤਾਂ ਭਿਖਾਰੀ ਗਾ ਸਕਦੇ ਆ ਜਾਂ ਫਿਰ ਹਾਰਲਟਸ ਯਾਨੀ ਕਿ ਪ੍ਰੋਸਟੀਚਿਊਟਸ ਸਿਰਫ ਉਹ ਸਮਝਦੇ ਸੀ ਇਹੋ ਜਿਹੇ ਲੋਕ ਹੀ ਗਾ ਸਕਦੇ ਆ ਐਂਡ ਨੋਟ ਮੈਂਟ ਫੋਰ ਜੈਂਟਲ ਫੋਕ ਅਤੇ ਚੰਗੇ ਘਰਾਂ ਦੇ ਲੋਕ ਨਹੀਂ ਗਾ ਸਕਦੇ ਉਹਨਾਂ ਨੂੰ ਮਿਊਜ਼ਿਕ ਨਹੀਂ ਸਿੱਖਣਾ ਚਾਹੀਦਾ ਸ਼ੀ ਸੈਡ ਨਥਿੰਗ ਉਹਨੇ ਕਿਹਾ ਤਾਂ ਕੁਛ ਨਹੀਂ ਦਾਦੀ ਨੇ ਬਟ ਹਰ ਸਾਇਲੈਂਸ ਮੈਂਟ ਡਿਸਅਪਰੂਵਲ ਉਹਨਾਂ ਦੀ ਜਿਹੜੀ ਚੁੱਪੀ ਸੀ ਨਾ ਉਹਦਾ ਮਤਲਬ ਨਾ ਹੀ ਸੀ ਸ਼ੀ ਰੇਅਰਲੀ ਟਾਕ ਟੂ ਮੀ ਆਫਟਰ ਦੈਟ ਉਹਨਾਂ ਨੇ ਸ਼ਾਇਦ ਹੀ ਕਦੀ ਗੱਲ ਕੀਤੀ ਹੋਵੇ ਮੇਰੇ ਨਾਲ ਉਸ ਘਟਨਾ ਤੋਂ ਬਾਅਦ ਵੈਨ ਆਈ ਵੈਂਟ ਅਪ ਟੂ ਦਾ ਯੂਨੀਵਰਸਿਟੀ ਜਦੋਂ ਯੂਨੀਵਰਸਿਟੀ ਦੀ ਪੜ੍ਹਾਈ ਸ਼ੁਰੂ ਹੋ ਗਈ ਆਈ ਵਾਜ਼ ਗਿਵਨ ਅ ਰੂਮ ਆਫ ਮਾਈ ਓਨ ਮੈਨੂੰ ਮੇਰਾ ਆਪਣਾ ਇਕੱਲੇ ਦਾ ਰੂਮ ਦੇ ਦਿੱਤਾ ਗਿਆ ਦਾ ਕੋਮਨ ਲਿੰਕ ਆਫ ਆਰ ਫਰੈਂਡਸ਼ਿਪ ਵਾਜ਼ ਸਨੈਪ ਜਿਹੜਾ ਪਹਿਲਾਂ ਇੱਕ ਰੂਮ 'ਚ ਅਸੀਂ ਦੋਨੋਂ ਜਣੇ ਰਹਿੰਦੇ ਸੀਗੇ ਉਹ ਕੋਮਨ ਲਿੰਕ ਫਰੈਂਡਸ਼ਿਪ ਦਾ ਉਹ ਵੀ ਸਨੈਪਡ ਹੋ ਗਿਆ ਖੋਲਿਆ ਗਿਆ ਛੁੱਟ ਗਿਆ ਮਾਈ ਗ੍ਰੈਂਡ ਮਦਰ ਐਕਸੈਪਟਿਡ ਹਰ ਸੈਕਲਿਊਜ਼ਨ ਵਿਦ ਰੈਜ਼ਿਗਨੇਸ਼ਨ ਬੜੇ ਹੀ ਸ਼ਾਂਤੀਪੂਰਨ ਢੰਗ ਨਾਲ ਉਹਨਾਂ ਨੇ ਆਪਣਾ ਇਕਾਂਕੀਪਨ ਇਕੱਲੇਪਨ ਨੂੰ ਸਵੀਕਾਰ ਕਰ ਲਿਆ ਸ਼ੀ ਰੇਅਰਲੀ ਲੈਫਟ ਹਰ ਸਪਿਨਿੰਗ ਵੀਲ ਟੂ ਟਾਕ ਟੂ ਐਨੀ ਵਨ ਉਹਨਾਂ ਨੇ ਕਿਸੇ ਨਾਲ ਗੱਲਾਂ ਕਰਨ ਲਈ ਸ਼ਾਇਦ ਹੀ ਕਦੀ ਆਪਣਾ ਸਪਿਨਿੰਗ ਵੀਲ ਯਾਨੀ ਚਰਖਾ ਕੱਤਣਾ ਛੱਡਿਆ ਹੋਵੇ ਮਤਲਬ ਹਰ ਟਾਈਮ ਚਰਖਾ ਕੱਤਦੇ ਰਹਿੰਦੇ ਸੀਗੇ ਕਿਸੇ ਨਾਲ ਗੱਲਬਾਤ ਨਹੀਂ ਕਰਦੇ ਸੀ ਬਹੁਤੀ ਫਰੋਮ ਸਨਰਾਈਜ਼ ਟੂ ਸਨਸੈੱਟ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ੀ ਸੈਟ ਬਾਏ ਹਰ ਵੀਲ ਸਪਿਨਿੰਗ ਐਂਡ ਰਿਸਾਈਟਿੰਗ ਪ੍ਰੇਅਰ ਸਵੇਰ ਤੋਂ ਸ਼ਾਮ ਤੱਕ ਆਪਣਾ ਵੀਲ ਸਪਿਨ ਕਰਦੇ ਰਹਿੰਦੇ ਸੀ ਅਤੇ ਪ੍ਰੇਅਰਸ ਰਿਸਾਈਟ ਕਰਦੇ ਸੀ ਪਾਠ ਜਪਦੇ ਰਹਿੰਦੇ ਸੀ ਓਨਲੀ ਇਨ ਦਾ ਆਫਟਰਨੂਨ ਸ਼ੀ ਰਿਲੈਕਸਡ ਫੋਰ ਅ ਵਾਈਲ ਟੂ ਫੀਡ ਦਾ ਸਪੈਰੋਜ਼ ਸਿਰਫ ਸ਼ਾਮ ਦੇ ਟਾਈਮ ਹੀ ਉਹ ਥੋੜ੍ਹੀ ਦੇਰ ਰਿਲੈਕਸ ਕਰਦੇ ਸੀਗੇ ਸਪੈਰੋਜ਼ ਨੂੰ ਫੀਡ ਕਰਨ ਲਈ ਵਾਈਲ ਸ਼ੀ ਸੈਟ ਇਨ ਦਾ ਵਰਾਂਡਾ ਬ੍ਰੇਕਿੰਗ ਦਾ ਬ੍ਰੈਡ ਇਨ ਟੂ ਲਿਟਲ ਬੇਡਸ ਜਦੋਂ ਬਰਾਂਡੇ 'ਚ ਬੈਠ ਕੇ ਬ੍ਰੈਡ ਨੂੰ ਛੋਟੇ ਪੀਸਾਂ 'ਚ ਤੋੜ ਰਹੇ ਹੁੰਦੇ ਸੀ ਹੰਡਰਡਸ ਆਫ ਲਿਟਲ ਬਰਡਸ ਕਲੈਕਟਡ ਰਾਊਂਡ ਹਰ ਕਿੰਨੇ ਸਾਰੇ ਛੋਟੇ ਛੋਟੇ ਬਰਡਸ ਉਹਨਾਂ ਦੇ ਆਸੇ ਪਾਸੇ ਆ ਜਾਂਦੇ ਸੀ ਕ੍ਰੀਏਟਿੰਗ ਆ ਵੈਰੀਟੇਬਲ ਬੈਡਲੈਮ ਆਫ ਚਿਰਪਿੰਗ ਇੱਕ ਪਾਗਲਖਾਨੇ ਵਰਗਾ ਸੀਨ ਬਣ ਜਾਂਦਾ ਸੀਗਾ ਇੰਨੀ ਜ਼ਿਆਦਾ ਉਹਨਾਂ ਦੀ ਬਰਡ ਦੀ ਚਹਿਚਹਾਣ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਸੀਗੀਆਂ ਪਾਗਲਖਾਨਾ ਲੱਗਦਾ ਸੀ ਉਹ ਦੇਖਣ 'ਚ ਪੂਰਾ ਸਮ ਕੇਮ ਐਂਡ ਪਰਲਡ ਔਨ ਹਰ ਲੈਗ ਕੁਛ ਪੰਛੀ ਉੱਡ ਕੇ ਆਉਂਦੇ ਅਤੇ ਉਹਨਾਂ ਦੀਆਂ ਲੈਗਸ ਉੱਤੇ ਬੈਠ ਜਾਂਦੇ ਸੀ ਅਦਰਸ ਔਨ ਹਰ ਸ਼ੋਲਡਰਸ ਕੁਛ ਉਹਨਾਂ ਦੇ ਮੋਢਿਆਂ 'ਤੇ ਬਹਿ ਜਾਂਦੀਆਂ ਸੀ ਸਮ ਈਵਨ ਸੈਟ ਔਨ ਹਰ ਹੈੱਡ ਕੁਛ ਉਹਨਾਂ ਦੇ ਸਿਰ ਦੇ ਉੱਤੇ ਵੀ ਉੱਡ ਕੇ ਬੈਠ ਜਾਂਦੀਆਂ ਸੀ ਸ਼ੀ ਸਮਾਈਲਡ ਉਹ ਮੁਸਕਰਾ ਦਿੰਦੀ ਸੀ ਬਟ ਨੈਵਰ ਸ਼ੂਡ ਦੈਮ ਅਵੇ ਲੇਕਿਨ ਉਹਨਾਂ ਨੂੰ ਕਦੀ ਸ਼ੂ ਨਹੀਂ ਕੀਤਾ ਉਡਾਇਆ ਨਹੀਂ ਇਟ ਯੂਜ਼ਡ ਟੂ ਬੀ ਦ ਹੈਪੀਐਸਟ ਹਾਫ ਆਰ ਆਫ ਦਾ ਡੇ ਫੋਰ ਹਰ ਇਹ ਪੂਰੇ ਦਿਨ ਦਾ ਸਭ ਤੋਂ ਵਧੀਆ ਖੁਸ਼ੀਆਂ ਭਰਿਆ ਅੱਧਾ ਘੰਟਾ ਹੁੰਦਾ ਸੀ ਦਾਦੀ ਦੇ ਲਈ ਵੈਨ ਆਈ ਡਿਸਾਈਡਿਡ ਟੂ ਗੋ ਅਬਰੋਡ ਫੋਰ ਫਰਦਰ ਸਟੱਡੀਜ਼ ਜਦੋਂ ਮੈਂ ਅੱਗੇ ਸਟੱਡੀਜ਼ ਕਰਨ ਲਈ ਬਾਹਰ ਜਾਣ ਦਾ ਫੈਸਲਾ ਕੀਤਾ ਆਈ ਵਾਜ਼ ਸ਼ੋਰ ਮਾਈ ਗ੍ਰੈਂਡ ਮਦਰ ਵੁੱਡ ਬੀ ਅਪਸੈਟ ਮੈਨੂੰ ਪੱਕਾ ਵਿਸ਼ਵਾਸ ਸੀ ਕਿ ਮੇਰੇ ਗ੍ਰੈਂਡ ਮਦਰ ਅਪਸੈਟ ਹੋ ਜਾਣਗੇ ਆਈ ਵੁੱਡ ਬੀ ਅਵੇ ਫੋਰ 5 ਈਅਰਸ ਮੈਂ 5 ਸਾਲਾਂ ਲਈ ਦੂਰ ਹੋ ਜਾਵਾਂਗਾ ਐਂਡ ਐਟ ਹਰ ਏਜ ਨੋ ਵਨ ਕੁੱਡ ਨੈਵਰ ਟੈਲ ਅਤੇ ਉਹਨਾਂ ਦੀ ਉਮਰ ਨੂੰ ਦੇਖਦੇ ਹੋਏ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਸੀ ਕਿ ਉਹ ਕੀ ਉਹਨਾਂ ਦੇ ਰਿਐਕਸ਼ਨ ਹੋਏਗਾ ਬਟ ਮਾਈ ਗ੍ਰੈਂਡ ਮਦਰ ਕੁੱਡ ਲੇਕਿਨ ਉਹ ਇਸ ਚੀਜ਼ ਨੂੰ ਸਮਝ ਸਕਦੇ ਸੀਗੇ ਗ੍ਰੈਂਡ ਮਦਰ ਸ਼ੀ ਵਾਜ਼ ਨੋਟ ਈਵਨ ਸੈਂਟੀਮੈਂਟਲ ਅਤੇ ਉਹ ਮੇਰੇ ਇਸ ਡਿਸੀਜ਼ਨ ਨੂੰ ਲੈ ਕੇ ਸੈਂਟੀਮੈਂਟਲ ਵੀ ਨਹੀਂ ਹੋਏ ਸ਼ੀ ਕੇਮ ਟੂ ਲੀਵ ਮੀ ਐਟ ਦਾ ਰੇਲਵੇ ਸਟੇਸ਼ਨ ਉਹ ਸਗੋਂ ਮੈਨੂੰ ਰੇਲਵੇ ਸਟੇਸ਼ਨ ਛੱਡਣ ਆਏ ਬਟ ਡਿਡ ਨੋਟ ਟੋਕ ਲੇਕਿਨ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਔਰ ਸ਼ੋ ਐਨੀ ਇਮੋਸ਼ਨ ਕੋਈ ਇਮੋਸ਼ਨ ਵੀ ਨਹੀਂ ਸ਼ੋ ਕੀਤਾ ਵੀ ਰੋਣਾ ਧੋਣਾ ਵਗੈਰਾ ਐਵੇਂ ਦਾ ਕੁਛ ਵੀ ਨਹੀਂ ਸ਼ੋ ਕੀਤਾ ਹਰ ਲਿਪਸ ਮੂਵਡ ਇਨ ਪ੍ਰੇਅਰਸ ਉਹਨਾਂ ਦੇ ਲਿਪਸ ਹਿਲਦੇ ਰਹੇ ਅਤੇ ਪ੍ਰੇਅਰ ਕਰਦੇ ਰਹੇ ਹਰ ਮਾਇੰਡ ਵਾਜ਼ ਲੋਸਟ ਇਨ ਪ੍ਰੇਅਰ ਉਹਨਾਂ ਦਾ ਦਿਮਾਗ ਪੂਰਾ
ਅਰਦਾਸ ਕਰਨ ਦੇ ਵਿੱਚ ਹੀ ਗੁੰਮਿਆ ਹੋਇਆ ਸੀਗਾ। ਹਰ ਫਿੰਗਰਸ ਵਰ ਬਿਜ਼ੀ ਟੈਲਿੰਗ ਦਾ ਬੀਡਸ ਆਫ ਹਰ ਰੋਜ਼ਰੀ, ਉਹਨਾਂ ਦੀਆਂ ਫਿੰਗਰਸ ਬਿਜ਼ੀ ਸੀਗੀਆਂ ਮਾਲਾ ਫੇਰਨ ਦੇ ਵਿੱਚ। ਸਾਇਲੈਂਟਲੀ ਸ਼ੀ ਕਿਸਡ ਮਾਈ ਫੋਰਹੈਡ, ਆਰਾਮ ਨਾਲ ਸਾਇਲੈਂਟਲੀ ਮਤਲਬ ਬਿਨਾਂ ਕੁਛ ਬੋਲੇ ਉਹਨਾਂ ਨੇ ਮੇਰੇ ਫੋਰਹੈਡ ਨੂੰ ਕਿਸ ਕੀਤਾ, ਫੋਰਹੈਡ ਯਾਨੀ ਮੱਥਾ। ਐਂਡ ਵੈਨ ਆਈ ਲੈਫਟ, ਜਦੋਂ ਮੈਂ ਚਲਾ ਗਿਆ, ਆਈ ਚੈਰਿਸ਼ ਦ ਮੋਇਸਟ ਇਮਪ੍ਰਿੰਟ ਐਜ਼ ਪਰਹੈਪਸ ਦ ਲਾਸਟ ਸਾਈਨ ਆਫ ਐਨੀ ਫਿਜ਼ੀਕਲ ਕੰਟੈਕਟ ਬਿਟਵੀਨ ਅਸ। ਮੈਨੂੰ ਉਹ ਜਾਣ ਤੋਂ ਬਾਅਦ, ਉਹ ਜਗ੍ਹਾ ਛੱਡਣ ਤੋਂ ਬਾਅਦ, ਮੈਨੂੰ ਉਹਨਾਂ ਦਾ ਉਹ ਮੋਇਸਟ ਇਮਪ੍ਰਿੰਟ ਯਾਨੀ ਜਿਹੜੀ ਕਿਸ ਕੀਤੀ ਸੀ ਉਹਦੀ ਨਮੀ ਨੂੰ ਮੈਂ ਫੀਲ ਕਰ ਰਿਹਾ ਸੀ, ਆਨੰਦ ਮਾਣ ਰਿਹਾ ਸੀ ਕਿ ਜਿਵੇਂ ਪਤਾ ਨਹੀਂ ਇਸ ਤੋਂ ਬਾਅਦ ਇਹ ਫਿਜ਼ੀਕਲ ਕੰਟੈਕਟ ਸਾਡੇ ਵਿੱਚ ਹੋਏਗਾ ਜਾਂ ਨਹੀਂ, ਮੈਂ ਫਿਜ਼ੀਕਲੀ ਦਾਦੀ ਨੂੰ ਮਿਲ ਪਾਵਾਂਗਾ ਕਿ ਨਹੀਂ, ਕਿਉਂਕਿ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਸੀਗੀ। ਬਟ ਦੈਟ ਵਾਜ਼ ਨੋਟ ਸੋ, ਪਰ ਇੱਦਾਂ ਨਹੀਂ ਸੀ। ਆਫਟਰ 5 ਈਅਰ ਆਈ ਕੇਮ ਬੈਕ, ਜਦੋਂ ਮੈਂ 5 ਸਾਲ ਬਾਅਦ ਵਾਪਸ ਆਇਆ, ਕੇਮ ਬੈਕ ਹੋਮ ਐਂਡ ਵਾਜ਼ ਮੈਟ ਬਾਏ ਹਰ ਐਟ ਦ ਸਟੇਸ਼ਨ। ਮੈਂ ਸਟੇਸ਼ਨ 'ਤੇ ਫਿਰ ਉਹਨਾਂ ਨੂੰ ਮਿਲਿਆ, ਉਹ ਮੈਨੂੰ ਲੈਣ ਆਏ ਹੋਏ ਸੀ। ਸ਼ੀ ਡਿਡ ਨੋਟ ਲੁੱਕ ਅ ਡੇ ਓਲਡਰ, ਉਹ ਇੱਕ ਦਿਨ ਵੀ ਵੱਧ ਬੁੱਢੀ ਨਹੀਂ ਲੱਗ ਰਹੀ ਸੀ, ਉਹ ਫਿਰ ਉੱਦਾਂ ਦੀ ਉੱਦਾਂ ਹੀ ਲੱਗ ਰਹੀ ਸੀ। ਸ਼ੀ ਸਟਿਲ ਹੈਡ ਨੋ ਟਾਈਮ ਫੋਰ ਵਰਡਸ, ਉਹ ਹਜੇ ਵੀ ਉਹਨਾਂ ਦੇ ਕੋਲ ਕਿਸੇ ਨਾਲ ਗੱਲ ਕਰਨ ਲਈ ਕੋਈ ਟਾਈਮ ਨਹੀਂ ਸੀ। ਐਂਡ ਵਾਈਲ ਸ਼ੀ ਕਲੈਸਪਡ ਮੀ ਇਨ ਹਰ ਆਰਮਸ, ਜਦੋਂ ਉਹਨਾਂ ਨੇ ਮੈਨੂੰ ਜੱਫੀ ਪਾ ਲਈ, ਆਈ ਕੁੱਡ ਹੀਅਰ ਹਰ ਰਿਸਾਈਟਿੰਗ ਹਰ ਪ੍ਰੇਅਰਸ, ਮੈਂ ਉਹਨਾਂ ਨੂੰ ਸੁਣ ਸਕਦਾ ਸੀ ਕਿ ਉਹ ਆਪਣੇ ਪ੍ਰੇਅਰਸ ਰਿਸਾਈਟ ਕਰ ਰਹੇ ਸੀ ਹਮੇਸ਼ਾ ਵਾਂਗੂ। ਇਵਨ ਔਨ ਦ ਫਸਟ ਡੇ ਆਫ ਮਾਈ ਅਰਾਈਵਲ, ਹਰ ਹੈਪੀਐਸਟ ਮੂਮੈਂਟਸ ਵਰ ਵਿਦ ਹਰ ਸਪੈਰੋਜ, ਹੋਮ ਸ਼ੀ ਫੈਡ ਲੋਂਗਰ ਐਂਡ ਵਿਦ ਫ੍ਰਿਵਲਸ ਰਿਬਿਊਕਸ। ਜਦੋਂ ਮੈਂ ਪਹਿਲੇ ਦਿਨ ਵਾਪਸ ਆਇਆ, ਹਜੇ ਵੀ ਉਹਨਾਂ ਲਈ ਹੈਪੀਐਸਟ ਮੂਮੈਂਟਸ ਉਹੀ ਸੀਗੀਆਂ, ਆਪਣੇ ਸਪੈਰੋਜ਼ ਨੂੰ ਫੀਡ ਕਰਨਾ, ਅਤੇ ਉਹਨਾਂ ਨੂੰ ਬੜੀ ਪਿਆਰ ਭਰੀਆਂ ਝਿੜਕਾਂ ਵੀ ਮਾਰਦੇ ਪਏ ਸੀਗੇ, ਹੱਸ ਹੱਸ ਕੇ ਸਪੈਰੋਜ਼ ਦੇ ਨਾਲ ਗੱਲਾਂ ਕਰ ਰਹੇ ਸੀਗੇ ਉਹ। ਇਨ ਦਾ ਈਵਨਿੰਗ ਅ ਚੇਂਜ ਕੇਮ ਓਵਰ ਹਰ, ਸ਼ਾਮ ਨੂੰ, ਹੁਣ ਰਾਈਟਰ ਵਾਪਸ ਆ ਚੁੱਕਿਆ ਨਾ, ਸ਼ਾਮ ਨੂੰ ਮੈਂ ਦੇਖਿਆ ਉਹਨਾਂ ਦੇ ਵਿੱਚ ਇੱਕ ਬਹੁਤ ਚੇਂਜ ਆਇਆ। ਸ਼ੀ ਡਿਡ ਨੋਟ ਪ੍ਰੇ, ਉਹਨਾਂ ਨੇ ਅੱਜ ਪਾਠ ਹੀ ਨਹੀਂ ਕੀਤਾ, ਅਰਦਾਸ ਹੀ ਨਹੀਂ ਕੀਤੀ, ਜਿਹੜੇ ਪਾਠ ਹਮੇਸ਼ਾ ਕਰਦੇ ਰਹਿੰਦੇ ਆ। ਸ਼ੀ ਕਲੈਕਟਡ ਦਾ ਵੂਮੈਨ ਆਫ ਦਾ ਨੇਬਰਹੁੱਡ, ਉਹਨਾਂ ਨੇ ਆਪਣੇ ਆਂਢ ਗੁਆਂਢ ਦੀਆਂ ਵੂਮੈਨ ਨੂੰ ਇਕੱਠਾ ਕੀਤਾ, ਗੋਟ ਐਨ ਓਲਡ ਡਰਮ ਐਂਡ ਸਟਾਰਟਡ ਟੂ ਸਿੰਗ, ਉਹਨਾਂ ਨੇ ਇੱਕ ਪੁਰਾਣੀ ਢੋਲਕੀ ਚੱਕੀ ਐਂਡ ਗਾਣਾ ਸ਼ੁਰੂ ਕਰ ਦਿੱਤਾ। ਫੋਰ ਸੈਵਰਲ ਆਰਸ ਸ਼ੀ ਥੰਪਡ ਦ ਸੈਗਿੰਗ ਸਕਿਨ ਆਫ ਦ ਡਾਇਲੈਪੀਡੇਟਿਡ ਡਰਮ ਐਂਡ ਸੈਂਗ ਆਫ ਦ ਹੋਮ ਕਮਿੰਗ ਆਫ ਦ ਵਾਰੀਅਰਸ। ਕਿੰਨੇ ਹੀ ਘੰਟੇ ਲਗਾਤਾਰ ਉਹ ਕੀ ਕਰਦੇ ਰਹੇ, ਥੰਬੜ ਹੁੰਦਾ ਥਪਥਪਾਉਣਾ, ਅਤੇ ਸੈਗਿੰਗ ਹੁੰਦਾ ਸਕਿਨ, ਜਿਹੜੀ ਢੋਲਕੀ ਦੀ ਜਿਹੜੀ ਸਕਿਨ ਸੀ ਉਹ ਟਾਈਟ ਨਹੀਂ ਸੀ, ਹਲਕੀ ਜਿਹੀ ਢਿੱਲੀ ਹੋਈ ਹੋਈ ਸੀਗੀ, ਉਹ ਹੈ ਸੈਗਿੰਗ ਸਕਿਨ। ਕਿੰਨੇ ਘੰਟਿਆਂ ਤੱਕ ਸੈਗਿੰਗ ਸਕਿਨ ਦੇ ਉੱਤੇ ਥੰਪ ਕਰਦੇ ਰਹੇ, ਢੋਲਕੀ ਵਜਾਉਂਦੇ ਰਹੇ, ਢਿੱਲੀ ਸਕਿਨ ਵਾਲੀ, ਆਫ ਦਾ ਡਾਇਲੈਪੀਡੇਟਿਡ ਹੁੰਦਾ ਘਸਿਆ ਪੱਟਿਆ ਜਿਹਾ, ਘਿਸਿਆ ਪਿੱਟਿਆ ਡਰੰਮ, ਬਹੁਤ ਟਾਈਮ ਪੁਰਾਣਾ ਜਿਹੜਾ ਪਿਆ ਹੁੰਦਾ ਉਹਦੇ ਉੱਤੇ ਉਹ ਥਾਪ ਦਿੰਦੇ ਪਏ ਸੀ ਤਾਲ ਦੀ, ਐਂਡ ਸੈਂਗ ਆਫ ਦਾ ਹੋਮ ਕਮਿੰਗ, ਅਤੇ ਇਹੋ ਜਿਹੇ ਗਾਣੇ ਗਾ ਰਹੇ ਸੀ ਜਿਵੇਂ ਕੋਈ ਯੋਧਾ ਵਾਪਸ ਆਇਆ ਹੁੰਦਾ। ਵੀ ਹੈਡ ਟੂ ਪਰਸੂਏਡ ਹਰ ਟੂ ਸਟੋਪ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਮਗਰ ਪੈਣਾ ਪਿਆ ਕਿ ਰੁਕ ਜਾਓ, ਬਸ ਕਰੋ, ਟੂ ਅਵੋਇਡ ਓਵਰ ਸਟ੍ਰੇਨਿੰਗ, ਤਾਂ ਕਿ ਉਹਨਾਂ ਨੂੰ ਓਵਰ ਐਗਜ਼ਰਸ਼ਨ ਨਾ ਹੋ ਜਾਏ, ਫਿਜ਼ੀਕਲੀ ਬਹੁਤ ਜ਼ਿਆਦਾ ਸਟ੍ਰੇਨ ਨਾ ਹੋ ਜਾਣ, ਥੱਕ ਨਾ ਜਾਣ। ਦੈਟ ਵਾਜ਼ ਦਾ ਫਸਟ ਟਾਈਮ ਸਿੰਸ ਆਈ ਹੈਡ ਨੋਨ ਹਰ ਦੈਟ ਸ਼ੀ ਡਿਡ ਨੋਟ ਪ੍ਰੇ, ਇਹ ਮੈਂ ਪਹਿਲੀ ਵਾਰੀ ਦੇਖ ਰਿਹਾ ਸੀਗਾ ਕਿ ਇਹੋ ਜਿਹਾ ਦਿਨ ਆਇਆ ਕਿ ਉਹਨਾਂ ਨੇ ਅੱਜ ਪ੍ਰੇਅਰ ਵੀ ਨਹੀਂ ਕੀਤੀ ਆਪਣੀ। ਦ ਨੈਕਸਟ ਮੋਰਨਿੰਗ ਸ਼ੀ ਵਾਜ਼ ਟੇਕਨ ਇਲ, ਅਗਲੀ ਹੀ ਸਵੇਰ ਉਹ ਬਿਮਾਰ ਹੋ ਗਏ। ਇਟ ਵਾਜ਼ ਮਾਈਲਡ ਫੀਵਰ ਐਂਡ ਦ ਡਾਕਟਰ ਟੋਲਡ ਅਸ ਦੈਟ ਇਟ ਵੁੱਡ ਗੋ, ਹਲਕਾ ਜਿਹਾ ਬੁਖਾਰ ਸੀ ਅਤੇ ਡਾਕਟਰ ਨੇ ਕਿਹਾ ਕਿ ਇਹ ਚਲਾ ਜਾਏਗਾ, ਠੀਕ ਹੋ ਜਾਣਗੇ। ਬਟ ਮਾਈ ਗ੍ਰੈਂਡ ਮਦਰ ਥੋਟ ਡਿਫਰੈਂਟਲੀ, ਮੇਰੇ ਦਾਦੀ ਮਾਂ ਥੋੜ੍ਹਾ ਅਲੱਗ ਹੀ ਸੋਚ ਰਹੀ ਸੀ। ਸ਼ੀ ਟੋਲਡ ਅਸ ਦੈਟ ਹਰ ਐਂਡ ਵਾਜ਼ ਨੀਅਰ, ਉਹਨਾਂ ਨੇ ਸਾਨੂੰ ਕਿਹਾ ਕਿ ਉਹਨਾਂ ਦਾ ਅੰਤ ਨਿਕਟ ਆ ਗਿਆ ਹੈ। ਸ਼ੀ ਸੈਡ ਦੈਟ ਸਿੰਸ ਓਨਲੀ ਅ ਫਿਊ ਆਵਰਸ ਬਿਫੋਰ ਦ ਕਲੋਜ਼ ਆਫ ਦ ਫਸਟ ਚੈਪਟਰ ਆਫ ਹਰ ਲਾਈਫ ਸ਼ੀ ਹੈਡ ਓਮਿਟਿਡ ਟੂ ਪ੍ਰੇ, ਸ਼ੀ ਵਾਜ਼ ਨੋਟ ਗੋਇੰਗ ਟੂ ਵੇਸਟ ਐਨੀ ਮੋਰ ਟਾਈਮ ਟਾਕਿੰਗ ਟੂ ਅਸ। ਉਹ ਕਹਿੰਦੇ ਆ ਸਿੰਸ ਦਾ ਮਤਲਬ, ਕਿਉਂਕਿ ਕੁਝ ਹੀ ਘੰਟੇ ਪਹਿਲਾਂ, ਮੇਰੀ ਜ਼ਿੰਦਗੀ ਦਾ ਚੈਪਟਰ ਕਲੋਜ਼ ਹੋਣ ਤੋਂ ਕੁਝ ਹੀ ਘੰਟੇ ਪਹਿਲਾਂ, ਮੈਂ ਓਮਿਟ ਕਰ ਦਿੱਤਾ ਸੀ, ਛੱਡ ਦਿੱਤਾ ਸੀ ਪ੍ਰੇਅਰ ਕਰਨਾ, ਇਸ ਲਈ ਹੁਣ ਮੈਂ ਆਪਣਾ ਹੋਰ ਟਾਈਮ ਵੇਸਟ ਨਹੀਂ ਕਰਨਾ ਕਿਸੇ ਨਾਲ ਗੱਲਾਂ ਕਰਨ ਦੇ ਵਿੱਚ। ਵੀ ਪ੍ਰੋਟੈਸਟਡ, ਅਸੀਂ ਉਹਨਾਂ ਦਾ ਵਿਰੋਧ ਕੀਤਾ, ਬਟ ਸ਼ੀ ਇਗਨੋਰਡ ਹਰ ਪ੍ਰੋਟੈਸਟ, ਪਰ ਉਹਨਾਂ ਨੇ ਸਾਡੀ ਪਰਵਾਹ ਨਹੀਂ ਕੀਤੀ। ਸ਼ੀ ਲੇ ਪੀਸਫੁਲੀ ਇਨ ਬੈੱਡ ਪ੍ਰੇਇੰਗ ਐਂਡ ਟੈਲਿੰਗ ਹਰ ਬੀਟਸ, ਉਹ ਆਰਾਮ ਨਾਲ ਪੀਸਫੁਲੀ ਆਪਣੇ ਬੈੱਡ 'ਤੇ ਲੇਟੇ ਰਹੇ, ਆਪਣੇ ਮਾਲਾ ਫੇਰਦੇ ਰਹੇ ਅਤੇ ਪ੍ਰੇਅਰ ਕਰਦੇ ਰਹੇ। ਈਵਨ ਬਿਫੋਰ ਵੀ ਕੁਡ ਸਸਪੈਕਟ ਹਰ ਲਿਪਸ ਸਟੋਪਡ ਮੂਵਿੰਗ ਐਂਡ ਦ ਰੋਜ਼ਰੀ ਫੈਲ
फ्रॉम हर लाइफलैस फिंगर। इस तो पहला कि सानू कुछ असी सस्पैक्ट कर पाते, पता चल पाता। उन्हां दी लिप्स ने मूव करना बंद कर दिता, उन्हां दी माला उन्हां दे लाइफलैस फिंगर विचों डिग गई, फिंगर विचों जान निकल गई, यानी उन्हां दी डैथ हो चुकी सी। अ पीसफुल पैलर स्प्रैड ऑन हर फेस, उन्हां दे चेहरे दे उत्ते एक बड़ा शांतमई पीला रंग फैल गया, मतलब चेहरा पूरी तरह पीला पै गया, शांतमई चेहरा लग रहा सी। एंड वी न्यू दैट शी वॉज डैड, तो सानू पता चल गया कि वह मर चुके हैं। वी लिफ्टिड हर ऑफ द बैड एंड एज इज़ कस्टमरी लेड हर ऑन द ग्राउंड एंड कवर्ड हर विद अ रैड श्राउड। असी उन्होंने बैड तो चक्या, फर्श के उत्ते लिटा दिता, जिमें कि साढ़े कस्टम्स के हैगा रीति रिवाज हों, तो असी उन्होंने उत्ते रैड कफन पा दिता, श्राउड यानी कफन। आफ्टर अ फ्यू आवर्स ऑफ मॉर्निंग, थोड़ी देर विलाप करन तो बाद, वी लैफ्ट हर अलोन टू मेक अरेंजमेंट्स फॉर हर फ्यूनरल, उन्होंने अंतिम संस्कार के अरेंजमेंट्स करने उन्होंने असी थोड़ी देर कल छड़ दिता। द इवनिंग वी वेंट टू हर रूम, शाम को असी उन्होंने कमरे च गए, विद अ क्रूड स्ट्रैचर टू टेक हर टू द क्रीमेटेड टू बी क्रीमेटेड, तो एक स्ट्रैचर मतलब जी अर्थी होंगी है, अनपॉलिश्ड जी सी, मतलब बहुत ही वधिया तरीके नाल नहीं सीगी बनी हुई वह, तो असी उन्होंने रूम च गए, उन्होंने क्रीमेटेड करन दे लई संस्कार करन लई ले जाण लई अर्थी दे उत्ते पाया। द सन वॉज सैटिंग एंड हैड लिट हर रूम, सन सैट हो रहा सी, सूरज छिप रहा सी, ते जड़ी सूरज छिपन वेले जड़ी रोशनी हुंदी उन्हां दा रूम जगमगा रहा सी। एंड वरांडा विद अ ब्लेज ऑफ गोल्डन लाइट, सुनहरी लाइट दे नाल बरांडा ते उन्हां दा रूम जगमगा रहा सी। वी स्टॉप्ड हाफ वे इन द कोर्टयार्ड, असी वेड़े दे विच अद्धे रस्ते विच रुक गए। ऑल ओवर द बरांडा एंड इन हर रूम, उन्हां दे रूम दे विच ते सारे बरांडे दे विच, राइट अप टू वेयर शी ले डैड, जिथे कि वह डैड लेटे हुए सी। एंड स्टिफ ते आकड़ी हुई बॉडी उन्हां दी रैप कीती हुई सी रैड श्राउड दे विच। थाउजेंड्स ऑफ स्पैरो सैट स्कैटर्ड ऑन द फ्लोर, उत्थे हज़ारां चिड़ियां बैठिया सी उन्हां दे आसे पासे फ्लोर दे उत्ते फर्श ते। देर वॉज नो चीरपिंग, वह बिल्कुल भी चहचहा नहीं रही सन। वी फैल्ट सॉरी फॉर द बर्ड्स, उन्हां पंछियां लई असी बहुत दुख फील किया। एंड माई मदर फैच्ड सम ब्रैड फॉर दैम, तो मेरी मदर उन्हां दे लई कुछ ब्रैड लैके आए, कुछ ब्रैड नूं रोटी भी कह सकते हैं, रोटी लैके आए। शी ब्रोक इट इन टू लिटल क्रम्स, उन्होंने छोटे छोटे वो टोटे किए। द वे जिस तरीके माई ग्रैंड मदर यूज टू, मेरे ग्रैंड मदर करते होंगे सी। एंड थ्रू इट टू दैम, तो उन्होंने अगे सुटते होंगे सी। द स्पैरोज टुक नो नोटिस ऑफ द ब्रैड, लेकिन जिहड़ियां चिड़िया सी उन्होंने ब्रैड नूं नोटिस ही नहीं किया, उनके वल ध्यान ही नहीं दिता। वैन वी कैरिड माई ग्रैंड मदर स्कॉप्स ऑफ, जदों असी मेरी ग्रैंड मदर की लाश नू, कॉप्स हुंदी है डैड बॉडी, लाश कह सकते हैं, उन्हां दी डैड बॉडी नू असी लैके गए। दे फ्ल्यू अवे क्वाइटली, वह बड़े ही शांतमय तरीके नाल चुप चाप उड गई चिड़ियाँ। नैक्सट मॉर्निंग, अगली सवेर, द स्वीपर स्वैप्ट द ब्रैड क्रम्स इन टू द डस्टबिन, वह जिहड़े ब्रैड दे या रोटी दे टोटे सुट्टे हुए सीगे, अगले दिन वह झाड़ू मारन वाले ने उन्हां नूं झाड़ू मार के इकट्ठा किया, तो डस्टबिन दे विच सुट दिता।